ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਇਟਲੀ ਦੇ ਪੇਪਰ ਲਾਏ ਆ ਜਾਂ ਲਾਉਣ ਦੇ ਚਾਹਵਾਨ ਆ, ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਲਾਹੇਵੰਦ ਆ ਕਿਉਂਕਿ 52 ਸੈਕਿੰਡ 'ਚ ਕੋਟਾ ਭਰ ਗਿਆ ਸੀ। ਤੁਸੀਂ ਠੀਕ ਸੁਣਿਆ। ਸੋ ਆਪਾਂ ਗੱਲਬਾਤ ਰੱਖਾਂਗੇ ਕਿੰਨਾ ਸਮਾਂ ਲੱਗਦਾ ਕੋਟਾ ਭਰਨ ਨੂੰ, ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਖਿਆਲ ਰੱਖਣਾ ਪੈਣਾ ਤੇ ਜਿਨ੍ਹਾਂ ਨੇ ਪੇਪਰ ਭਰੇ ਆ ਉਹਨਾਂ ਦਾ ਕੀ ਚਾਂਸ ਆ ਪੇਪਰ ਨਿਕਲਣ ਦਾ, ਤੇ ਜਿਨ੍ਹਾਂ ਦੇ ਨਹੀਂ ਨਿਕਲਣੇ ਉਹ ਕਿਉਂ ਨਹੀਂ ਨਿਕਲੂਗੇ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ, ਕਿਉਂਕਿ 2027 ਦੀ ਪ੍ਰੀ ਫਾਈਲਿੰਗ ਵੀ ਬਹੁਤ ਜਲਦ ਇਸ ਸਾਲ ਤੇ ਸ਼ੁਰੂ ਹੋਣ ਵਾਲੀ ਆ। ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ, ਜਿਨ੍ਹਾਂ ਨੇ ਗਾਂਹ ਭਰਨੇ ਉਹਨਾਂ ਵਾਸਤੇ ਇਹ ਚੀਜ਼ਾਂ ਬਹੁਤ ਲਾਹੇਵੰਦ ਹੋਣਗੀਆਂ। ਸੋ ਆਪਾਂ ਸਾਰੀ ਜਿਹੜਾ ਡਾਟਾ ਵਾ ਐਂਟਿਕ ਤੇ ਸਹੀ ਜਾਣਕਾਰੀ ਦਵਾਂਗੇ। ਸੋ ਜੇ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਸੋ ਆਪਾਂ ਗੱਲ ਕਰਦੇ ਹਾਂ ਇਟਲੀ ਦਾ ਦੋਸਤੋ ਜਿਹੜਾ ਪੋਰਟਲ ਕੰਮ ਕਰਦਾ, ਪਹਿਲਾਂ ਮੈਂ ਤੁਹਾਨੂੰ ਉਹ ਦੱਸਾਂ। 1 ਮਿੰਟ ਵਿੱਚ 9000 ਐਪਲੀਕੇਸ਼ਨ ਦਾ ਲੋਡ ਲੈ ਸਕਦਾ, ਉਸ ਤੋਂ ਵੱਧ ਨਹੀਂ ਲੈ ਸਕਦਾ। ਤਾਂ ਹੀ ਜਦੋਂ ਬਹੁਤੇ ਵਾਰ ਕਹਿੰਦੇ ਕਿ ਏਜੰਟ ਕਹਿੰਦਾ ਮਿਸ ਹੋ ਗਿਆ ਜਾਂ ਵੈਬਸਾਈਟ ਹੈਂਗ ਹੋ ਗਈ, ਕਿਉਂਕਿ ਉਹ ਸਰਵਰ ਤੇ ਲੋਡ ਪੈਂਦਾ 1 ਮਿੰਟ 'ਚ ਸਿਰਫ 9000 ਜਿਹੜਾ ਐਮੀਗ੍ਰੇਸ਼ਨ ਇਟਲੀ ਦਾ ਜਿਹੜਾ ਵੈਬਸਾਈਟ ਆ ਲੋਡ ਚੁੱਕ ਸਕਦੀ ਹੈ। ਸੋ ਕੁੱਲ ਮਿਲਾ ਕੇ 1 ਸੈਕਿੰਡ 'ਚ 150 ਐਪਲੀਕੇਸ਼ਨ ਭਰ ਹੋਣੀ ਹੈ। ਸੋ ਇਹ ਜਿਹੜੀਆਂ ਮੈਂ ਚੀਜ਼ਾਂ ਵਾ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਤੱਤਾਂ ਦੇ ਹਿਸਾਬ ਨਾਲ। ਸੋ ਜਿਹੜੀ ਇਸ ਪਿਛਲੇ ਗੱਲ ਕਰੀਏ ਸਾਲ ਜਿਹੜੀ ਸੀ 2025 ਵਿੱਚ, ਉਦੋਂ ਸਿਸਟਮ ਨਵਾਂ ਆਇਆ ਸੀ ਤੇ 40 ਕੁ ਮਿੰਟ ਲੱਗੇ ਸੀ ਕੋਟਾ ਭਰਨ ਨੂੰ। ਪਰ ਹੁਣ ਜਿਹੜਾ ਕੋਟਾ ਸੀਗਾ ਵਾ 52 ਸੈਕਿੰਡ 'ਚ 8000 ਜਿਹੜਾ ਕੋਟਾ ਭਰ ਗਿਆ ਸੀ। ਤੁਸੀਂ ਆਪ ਹਿਸਾਬ ਲਾ ਲਓ ਕਿ ਜਨਵਰੀ ਜਿਹੜਾ 12 ਦਾ 47000 ਦੇ ਕਰੀਬ ਕੋਟਾ ਸੀ, ਕਿੰਨਾ ਕੁ ਟਾਈਮ ਉਹਨੂੰ ਲੱਗ ਸਕਦਾ। ਇਹੀ ਜਿਹੜਾ ਖੇਤੀਬਾੜੀ ਦੇ ਜਿਹੜੇ ਪੇਪਰ ਸੀਗੇ ਪਿਛਲੇ ਸਾਲ 40 ਮਿੰਟ ਲੱਗੇ ਸੀ ਪੂਰਾ ਹੋਣ ਨੂੰ, ਤੇ ਇਸ ਸਾਲ 4-5 ਮਿੰਟ ਵਿੱਚ ਕੋਟਾ ਸਾਰਾ ਫੁੱਲ ਹੋ ਗਿਆ ਸੀ। ਸੋ ਜਿਹੜੀ ਵੀ ਤਰੀਕ ਨੂੰ ਤੁਸੀਂ ਪੇਪਰ ਭਰੇ ਆ, ਚਾਹੇ ਉਹ 12 ਨੂੰ ਆ, ਫਰਵਰੀ 9 ਨੂੰ ਆ, ਜਾਂ ਸਾਲ ਵਾਲੇ ਪੇਪਰ ਵਾ 16 ਫਰਵਰੀ ਤੇ 18 ਨੂੰ, ਤੁਸੀਂ ਖੁਦ ਹਿਸਾਬ ਲਾ ਲਓ ਕਿਹੜਾ ਟਾਈਮ ਦੇ ਹਿਸਾਬ ਨਾਲ ਉਹ ਕੋਟੇ ਦੀ ਕੀ ਸਲੋਟ ਵਾ ਤੇ ਤੁਸੀਂ ਉਹਦੇ ਵਿੱਚ ਫੋਲ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਦੱਸਣ ਜਾ ਰਿਹਾ, ਕਿਹੜੀਆਂ ਉਹ ਚੀਜ਼ਾਂ ਵਾ ਜਿਹਦੇ ਕਰਕੇ ਤੁਹਾਡੇ ਪੇਪਰ ਨਿਕਲਣੇ, ਉਹ ਬਹੁਤ ਅਹਿਮ ਆ। ਸੋ ਧਿਆਨ ਨਾਲ ਸੁਣਨਾ। ਹੁਣ ਖੇਡ ਸਾਰੀ ਚੱਲਦੀ ਹੈ 4 ਮਿੰਟ 55 ਸੈਕਿੰਡ ਦੀ ਗੇੜ ਦੀ। ਸੋ ਜਿਨ੍ਹਾਂ ਨੇ ਇਹ ਸਮੇਂ ਦੌਰਾਨ ਪੇਪਰ ਭਰਤੇ ਤਾਂ ਉਹ ਨਿਕਲਣ ਦੇ ਚਾਂਸ ਹੈਗੇ। ਉਹ ਕਿਵੇਂ ਆ ਮੈਂ ਦੱਸਦਾ ਕਿ ਪਹਿਲਾਂ ਤਾਂ ਜੇ ਮਾਲਕ ਦੀ ਸਪੀਡ ਆਈਡੀ ਉਹਨੇ ਪਹਿਲੀ ਲੌਗਇਨ ਰੱਖੀ ਹੈ ਤੇ ਉਹਦਾ ਜਿਹੜਾ ਇੰਟਰਨੈਟ ਵਾ ਉਹ ਫਾਈਬਰ ਆਪਟਿਕ ਆ, ਕੋਈ ਮੋਬਾਈਲ ਡਾਟਾ ਜਾਂ ਕੋਈ ਸਲੋ ਇੰਟਰਨੈਟ ਨਹੀਂ ਹੈਗਾ, ਤੇ ਮਾਲਕ ਨੇ ਕੋਈ ਵਿੰਡੋ ਰੀਫਰੈਸ਼ ਨਹੀਂ ਕੀਤੀ ਜਾਂ ਸੇਵ ਜਿਹੜੀ ਲੌਗਇਨ ਆ, ਕਿਉਂਕਿ ਇੱਕੋ ਡਿਵਾਈਸ ਆ, ਚਾਹੇ ਕੰਪਿਊਟਰ ਵਾ ਕੋਈ ਵੀ ਲੈਪਟਾਪ ਆ, ਇੱਕੋ ਡਿਵਾਈਸ ਤੋਂ ਸੇਮ ਆਈਡੀ ਇੱਕ ਵਾਰ ਲੌਗਇਨ ਹੋਣੀ ਆ। ਜੇ ਉਹਨੇ ਦੂਜੀ ਆਈਡੀ ਤੇ ਹੈਂਗ ਹੋ ਗਿਆ, ਕੋਸ਼ਿਸ਼ ਕੀਤੀ ਖੋਲ੍ਹਣ ਦੀ, ਤਾਂ ਡੁਪਲੀਕੇਟ ਫਾਈਲ ਕ੍ਰੀਏਟ ਹੋਣ ਕਰਕੇ ਪੇਪਰ ਤਾਂ ਵੀ ਨਹੀਂ ਜਿਹੜੇ ਆ ਉਹ ਕਲਿੱਕ ਹੋਣੇ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਵਾ ਤੁਹਾਨੂੰ ਖਿਆਲ ਰੱਖਣੀਆਂ ਪੈਣੀਆਂ। ਪੇਪਰ ਨਾ ਨਿਕਲਣ ਦਾ ਸਭ ਤੋਂ ਵੱਡਾ ਕਾਰਨ ਆ ਵਿੰਡੋ। ਕਈ ਵਾਰ ਕੀ ਆ, ਏਜੰਟ ਜਾਂ ਵਕੀਲ ਘਬਰਾ ਕੇ F5 ਦਬ ਦਿੰਦੇ ਆ ਜਾਂ ਸੈਸ਼ਨ ਐਂਡ ਹੋ ਜਾਂਦਾ, ਰੀਫਰੈਸ਼ ਤੇ ਕਲਿੱਕ ਕਰ ਦਿੰਦੇ ਆ ਤੇ ਇੰਟਰਨੈਟ ਜਿਹੜੀ ਸਰਵਿਸ ਆ ਵਧੀਆ ਨਹੀਂ ਆ। ਪੇਪਰ ਜਿਹੜੀ ਸਪੀਡ ਆਈਡੀ ਸੀ ਲੌਗਇਨ ਉਹ 9 ਵਜੇ ਸ਼ੁਰੂ ਕੀਤੀ ਤਾਂ ਸਰਵਰ ਆਟੋਮੈਟਿਕਲੀ ਡਾਊਨ ਹੋਣਾ। ਤੁਸੀਂ 8:30 ਵਜੇ ਸਾਨੂੰ ਘੱਟੋ ਘੱਟ ਜੇ ਪੇਪਰ ਭਰਨੇ ਆ, ਜਿਹੜੇ ਬੰਦੇ ਨੇ ਤੁਹਾਡੇ ਕਲਿੱਕ ਕਰਨੇ ਉਹਨੂੰ ਬਹਿ ਜਾਣਾ ਚਾਹੀਦਾ, ਤਾਂ ਕਿ ਜਿੱਦਾਂ ਹੀ 9 ਵਜੇ ਸ਼ੁਰੂ ਹੋਵੇ ਕੰਮ, ਨਾਲੇ ਕਲਿੱਕ ਮਾਰ ਕੇ ਕੰਮ ਖਤਮ। ਕਿਉਂਕਿ ਸਪੀਡ ਆਈਡੀ ਵੀ ਹਫ਼ਤੇ ਪਹਿਲਾਂ ਜਿਹੜੀ ਮਾਲਕ ਨੂੰ ਚੈੱਕ ਕਰਨੀ ਪੈਂਦੀ ਆ ਕਿ ਵੀ ਮੇਰੀ ਸਪੀਡ ਆਈਡੀ ਚੱਲ ਰਹੀ ਆ ਕਿ ਨਹੀਂ ਚੱਲਦੀ। ਹੁਣ ਜਿਹੜੀਆਂ ਚੀਜ਼ਾਂ ਕਰਕੇ ਪੇਪਰ ਭਰ ਹੋਣੇ ਆ ਉਹ ਦੋ ਮੇਨ ਆ। ਤੁਹਾਡੇ EMPLOYER ਦੀ ਸਪੀਡ ਆਈਡੀ ਓਕੇ ਚੱਲ ਰਹੀ ਆ, ਤੇ ਦੂਜੀ ਚੈੱਕ ਇਹ ਹੋਣੀ ਆ ਕਿ ਤੁਹਾਡੇ EMPLOYER ਦੀ ਜਿਹੜੀ ਕੰਟਰੀਬਿਊਸ਼ਨ ਕੀ ਆ, ਸੋਸ਼ਲ ਕੰਟਰੀਬਿਊਸ਼ਨ। ਤੇ ਜੇ ਉਹਦੀ ਪੈਕ ਆਈਡੀ ਆ ਜੋ ਇਮੀਗ੍ਰੇਸ਼ਨ ਵਾਸਤੇ ਲੌਗਇਨ ਹੁੰਦੀ ਆ ਇਮੀਗ੍ਰੇਸ਼ਨ ਦੇ ਪੋਰਟਲ ਦੇ ਇਟਲੀ ਜਾ ਕੇ, ਉਹ ਪੈਕ ਆਈਡੀ ਥਰੂ ਹੀ ਤੁਹਾਨੂੰ ਪੇਪਰ ਭਰ ਕੇ ਮੰਗਾ ਸਕਦਾ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਬਹੁਤ ਅਹਿਮ ਤੇ ਜ਼ਰੂਰੀ ਹੁੰਦੀਆਂ। ਹੁਣ ਗੱਲ ਉਹਨਾਂ ਵਾਸਤੇ ਆ ਜਿਹੜਾਂ ਦੇ ਪੇਪਰ ਨਹੀਂ ਨਿਕਲਣੇ ਜਾਂ ਜਿਨ੍ਹਾਂ ਦੇ ਹੁਣ ਪੇਪਰ ਇਸ ਸਾਲ ਨਹੀਂ ਭਰੇ, ਉਹ ਕੀ ਆ, ਉਹਨਾਂ ਵਾਸਤੇ ਕੀ ਚਾਂਸ ਆ। ਜਿਵੇਂ ਆਪਾਂ ਦੱਸਿਆ ਕਿ ਮਾਲਕ ਨੇ ਦੋ ਚੀਜ਼ਾਂ ਬਹੁਤ ਅਹਿਮ ਆ, ਸਪੀਡ ਆਈਡੀ ਤੇ ਪੈਕ ਆਈਡੀ, ਪਰ ਉਸ ਤੋਂ ਇਲਾਵਾ ਉਹਦੀ ਸੋਸ਼ਲ ਕੰਟਰੀਬਿਊਸ਼ਨ ਜਿਹੜੀ ਆ ਉਹ ਐਕਸਪਾਇਰਡ ਨਾ ਹੋਈ ਹੋਵੇ। ਉਹ ਜਿਹੜਾ ਇੱਕ ਟੈਕਸ ਦੇਣਾ ਵਾ, ਇਹਦੀ ਇੱਕ ਸੋਸ਼ਲ ਕੰਟਰੀਬਿਊਸ਼ਨ ਹੁੰਦੀ ਹੈ ਯੂਰਪ 'ਚ, ਉਹ ਦੇਣੀ ਪੈਂਦੀ ਹੈ ਸਰਕਾਰ ਨੂੰ, ਕਿ ਚਾਹੇ ਬੰਦਾ ਕੰਪਨੀ ਦੇ ਰਹੀ ਹੈ ਜਾਂ ਬੰਦਾ ਕੋਈ ਕੰਮ ਕਰ ਰਿਹਾ ਉਹਦੀ ਦੇ ਰਹੀ ਹੈ। ਫਿਰ ਜਦੋਂ ਵੀ ਕੋਈ ਆਫਤ ਆਉਂਦੀ ਹੈ ਜਾਂ ਸਰਕਾਰ ਨੇ ਕੋਈ ਵੈਲਫੇਅਰ ਦੀ ਕੋਈ ਫੈਮਿਲੀ ਨੂੰ ਬੈਨੀਫਿਟ ਦੇਣੇ, ਉਹ ਸੋਸ਼ਲ ਜਿਹੜੇ ਕੰਟਰੀਬਿਊਸ਼ਨ ਜਿਹੜਾ ਤੁਸੀਂ ਜਮ੍ਹਾਂ ਕਰਾਇਆ ਵਾ ਮਾਲਕ ਨੇ ਜਾਂ ਤੁਹਾਡੀ ਤਨਖਾਹ 'ਚੋਂ ਕੱਟ ਹੋਇਆ, ਉਹ 'ਚੋਂ ਜਾਣਾ ਹੁੰਦਾ। ਸੋ ਉਹ ਵੀ ਦੇਖਣਾ ਹੁੰਦਾ ਕਿ ਐਕਸਪਾਇਰ ਤਾਂ ਨਹੀਂ ਹੈ ਮਾਲਕ ਉਸ ਕੰਪਨੀ ਤੋਂ ਜਿੱਥੋਂ ਉਹ ਸੋਸ਼ਲ ਕੰਟਰੀਬਿਊਸ਼ਨ ਕਰ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੇਨ ਵਾ ਪੇਪਰ ਭਰਨ ਤੋਂ ਪਹਿਲਾਂ ਜਿਹੜੀਆਂ ਤੁਸੀਂ ਦੇਖਣੀਆਂ, ਕਿਉਂਕਿ ਏਜੰਟ ਬਹੁਤੇ ਸਕੈਮ ਕਰਦੇ, ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੁੰਦਾ।
ਤੁਹਾਡਾ ਪਾਸਪੋਰਟ ਰੱਖ ਕੇ ਜਾਂ ਕਿਸੇ ਵੀ ਤਰ੍ਹਾਂ ਵੀ ਤੁਹਾਨੂੰ ਬਰਬਲਾ ਲੈਂਦੇ ਆ ਕਿ ਬਈ ਗੱਲ ਬਣ ਜਾਏਗੀ 2 ਮਹੀਨੇ 'ਚ 3 ਮਹੀਨੇ। ਸੋ ਇਹ ਚੀਜ਼ਾਂ ਜਿਹੜੀਆਂ ਨਾ ਪਤਾ ਹੋਣ ਕਰਕੇ ਤੁਸੀਂ ਉੱਚ ਫਸ ਜਾਂਦੇ ਆ। ਹੁਣ ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਜਾਂ ਨਹੀਂ ਜਿਹੜੇ ਭਰੇ ਗਏ, ਉਹ ਨਿਰਾਸ਼ ਨਾ ਹੋਵੋ। ਜੇ ਤੁਹਾਡੇ ਪੇਪਰ ਤੁਹਾਨੂੰ ਜਿਵੇਂ ਆਪਾਂ ਦੱਸਿਆ ਕਿ 1 ਸੈਕਿੰਡ 'ਚ 150 ਐਪਲੀਕੇਸ਼ਨ ਤੇ 1 ਮਿੰਟ 'ਚ 9000 ਐਪਲੀਕੇਸ਼ਨ ਚੁੱਕਦਾ ਸਿਸਟਮ। ਜੇ ਤੁਹਾਨੂੰ ਰਸੀਦ ਨਹੀਂ ਮਿਲੀ, ਭਾਵ ਤੁਹਾਡੇ ਪੇਪਰ ਨਹੀਂ ਭਰ ਹੋਏ, ਮੈਂ ਪਹਿਲਾਂ ਹੀ ਦੱਸਦਾ, ਗੱਲਾਂ 'ਚ ਨਾ ਆਇਓ ਏਜੰਟ ਦੀਆਂ ਵੀ ਹਲੇ ਰਸੀਦ ਤੈਨੂੰ ਮੈਂ ਬਾਅਦ 'ਚ ਦਊਂਗਾ ਪੇਮੈਂਟ ਕਰਕੇ। ਸੋ ਜੇ ਰਸੀਦ ਤੁਹਾਨੂੰ ਇਸ਼ੂ ਵੀ ਤਾਂ ਕਲਿੱਕ ਡੇ ਤੋਂ ਬਾਅਦ 2 ਮਿੰਟ ਬਾਅਦ ਚਾਹੇ ਜੋ ਕਲਿੱਕ ਹੋ ਗਈ, ਤੁਸੀਂ ਰਸੀਦ ਜਿਹੜੀ ਆ ਜਨਰੇਟ ਕਰ ਸਕਦੇ ਆ ਇਮੀਗ੍ਰੇਸ਼ਨ ਦੇ ਪੋਰਟਲ ਤੋਂ। ਜੇ ਉਹ ਨਹੀਂ ਤੁਹਾਨੂੰ ਮਿਲੀ ਤਾਂ ਭਾਵ ਤੁਹਾਡੇ ਪੇਪਰ ਨਹੀਂ ਕਲਿੱਕ ਹੋਏ, ਤੁਹਾਨੂੰ ਮੂਰਖ ਬਣਾ ਰਹੇ ਆ। ਸੋ ਆਉਣ ਵਾਲੇ ਸਮੇਂ ਵਾਸਤੇ ਜਾਂ ਜਿਨ੍ਹਾਂ ਨੇ 2026 ਮਿਸ ਕਰਤਾ, ਉਹ ਹੁਣ 2026 'ਚ ਵੀ ਪੇਪਰ ਭਰ ਸਕਦੇ। ਜਿਵੇਂ ਕਿ ਸਰਕਾਰ ਨੇ ਐਕਸਟਰਾ ਸਪਲੀਮੈਂਟਰੀ ਜਿਹੜੀ ਵਿੰਡੋ ਖੋਲ੍ਹਤੀ ਸੀ ਐਗਰੀਕਲਚਰ ਵਾਸਤੇ ਵੀ, ਤੇ ਨਾਲ ਜਿਹੜੇ ਕੇਅਰ ਗੀਵਰ ਵਾਸਤੇ ਵੀ ਇੱਕ ਅਲੱਗ 10,000 ਸਲੋਟ ਹੁੰਦੀ ਹੈ। ਉਸ ਤੇ ਵੀ ਆਪਾਂ ਅਲੱਗ ਵੀਡੀਓ ਬਣਾਵਾਂਗੇ, ਜਿਹਦੇ ਰਾਹੀਂ ਵੀਰ ਭੈਣ ਭਰਾ ਆਪਣੇ ਪੇਪਰ ਲਾ ਸਕਦੇ ਆ। ਕਲਿੱਕ ਡੇ ਵਾਲਾ ਸਿਸਟਮ ਨਹੀਂ ਹੈਗਾ, ਸਿੱਧਾ ਪੇਪਰ ਲਾ ਸਕਦੇ ਆ। ਤੇ ਨਾਲ ਉਸ ਤੋਂ ਇਲਾਵਾ ਤੁਸੀਂ ਕੋਈ ਈਯੂ ਬਲੂ ਕਾਰਡ ਹੋਲਡਰ ਹੈਗੇ, ਭਾਵ ਤੁਸੀਂ IT ਜਾਂ ਇੰਜੀਨੀਅਰ ਵਾਂ, ਡਾਕਟਰ ਵਾਂ, ਜਾਂ ਕਿਸੇ ਵੀ ਹਾਈਲੀ ਪ੍ਰੋਫਾਈਲ ਜਿਹੜੀ ਸਕਿੱਲ ਦੇ ਤੁਹਾਡੀ ਜੌਬ ਜਿਹੜੀ ਇਟਲੀ ਵਿੱਚ ਲੱਗੀ ਆ, ਤਾਂ ਉਹਦੀ ਜਿਹੜੀ ਤੁਸੀਂ ਜੇ ਸੈਲਰੀ ਦੀ ਥ੍ਰੈਸ਼ਹੋਲਡ ਰਿਕੁਆਇਰਮੈਂਟ ਵਾ, ਜੋ ਵੀ ਤਨਖਾਹ ਦੀ ਨੂੰ ਪੂਰਾ ਕਰਦੇ ਆ, ਤਾਂ ਤੁਹਾਨੂੰ ਈਯੂ ਦਾ ਬਲੂ ਕਾਰਡ ਮਿਲਦਾ। ਜਿੱਥੇ ਮਰਜ਼ੀ ਜਾਓ ਤੁਸੀਂ ਬੇਫਿਕਰ, ਜਿਹਦੀ TRC ਤੋਂ ਵੀ ਜ਼ਿਆਦਾ ਵੈਲਿਊ ਹੁੰਦੀ ਹੈ ਕਿਸੇ ਵੀ ਯੂਰਪ ਦੀ TRC ਨਾਲੋਂ ਈਯੂ ਬਲੂ ਕਾਰਡ ਦੀ। ਸੋ ਇਹ ਸਾਰੀਆਂ ਚੀਜ਼ਾਂ ਵਾ, ਜੇ ਤੁਸੀਂ ਪੇਪਰ ਨਹੀਂ ਭਰੇ ਨਿਰਾਸ਼ ਨਾ ਹੋਵੋ। ਬਾਕੀ 2027 ਵਾਸਤੇ ਜਿਹੜੀਆਂ ਚੀਜ਼ਾਂ ਤੁਸੀਂ ਗੌਰ ਰੱਖਣੀਆਂ ਵਾ, ਕਿ ਤੁਹਾਡਾ ਅੰਪਲਾਇਰ ਕੋ ਸਪੀਡ ID ਪ੍ਰੋਪਰ ਹੋਵੇ, ਜੈਨੂਅਨ ਬਣੀ ਹੋਵੇ ਕੰਪਨੀ ਦੀ। ਉਸ ਤੋਂ ਬਿਨਾਂ ਕੰਪਨੀ ਜਿਹੜੀ ਆ ਪੇਪਰ ਨਹੀਂ ਲਾ ਸਕਦੀ। ਤੇ ਨਾਲ ਪੈਕ ਈਮੇਲ ਥਰੂ ਜਿਹੜੀ ਆ ਲੌਗਇਨ ਕਰਕੇ ਜਿਹੜਾ ਅੰਪਲਾਇਰ ਤੁਹਾਡੇ ਪੇਪਰ ਭਰ ਸਕਦਾ। ਪੇਪਰ ਭਰਨ ਵਾਸਤੇ ਜਿਹੜੀਆਂ ਇਹ 2 ਚੀਜ਼ਾਂ ਤੋਂ ਇਲਾਵਾ ਉਸ ਦਾ ਜਿਹੜਾ ਆਪਾਂ ਦੱਸਿਆ ਸੋਸ਼ਲ ਕੰਟਰੀਬਿਊਸ਼ਨ, ਉਹਦਾ ਵਾਈਫਾਈ ਜਿਹੜਾ ਸਟਰੋਂਗ ਫਾਸਟ ਹੋਵੇ, ਸਲੋ ਨਾ ਹੋਵੇ। ਨਾਲ ਜਦੋਂ ਉਹਨੇ ਪੇਪਰ ਤੁਹਾਡੀ ਪ੍ਰੀ ਫਾਈਲਿੰਗ ਕਰਨੀ ਆ, ਅੱਧਾ ਘੰਟਾ 9 ਵਜੇ ਵਿੰਡੋ ਖੁੱਲ੍ਹ ਜਾਂਦੀ ਹੈ ਸਵੇਰੇ, ਅੱਧਾ ਘੰਟਾ 8:30 ਵਜੇ, ਜੋ ਕਿ ਅਕਤੂਬਰ ਤੋਂ ਲੈ ਕੇ ਦਸੰਬਰ 2027 ਦੇ ਵਿੱਚ ਅਨਾਊਂਸ ਕਰਨ ਜਾ ਰਹੀ ਹੈ ਸਰਕਾਰ। ਸੋ ਅੱਧਾ ਘੰਟਾ ਪਹਿਲਾਂ ਜਦੋਂ ਫਾਰਮ ਭਰਨਾ ਵਾ, ਸਾਰਾ ਇਟਾਲੀਅਨ ਫਾਰਮ ਭਰ ਹੋਏਗਾ। ਪ੍ਰੋਪਰ ਡਿਜੀਟਲ ਸਾਈਨ ਚਾਹੀਦੇ ਆ, ਕੋਈ ਪੈਨ ਵਾਲੇ ਸਾਈਨ ਨਹੀਂ ਚੱਲਣਗੇ, ਡਿਜੀਟਲ ਸਾਈਨ ਚੱਲਣਗੇ। ਨਾਲ ਜੇ ਤੁਹਾਡਾ ਕੋਈ ਸਰਟੀਫਿਕੇਟ ਆ, ਜੇ ਉਹ ਲੋੜੀਂਦਾ ਵਾ, ਉਸ ਹਾਈਲੀ ਖਾਸ ਕਰਕੇ ਜਿਹੜੀਆਂ ਸਕਿੱਲ ਜੌਬਸ ਹੁੰਦੀਆਂ, ਉਹ ਲਈ ਤੁਹਾਨੂੰ ਆਪਣਾ ਸਰਟੀਫਿਕੇਟ ਜਾਂ ਐਕਸਪੀਰੀਅੰਸ ਲੈਟਰ ਨੂੰ ਵੀ ਪਟਿਆਲਾ ਹਾਊਸ ਤੋਂ ਜਾਂ ਜਿਹੜੀ ਵੀ ਅਥਾਰਟੀ ਆ ਇੰਡੀਆ, ਪਾਕਿਸਤਾਨ, ਨੇਪਾਲ, ਬੰਗਲਾਦੇਸ਼ ਕਿਤੇ ਵੀ ਹੋ, ਉਸ ਤੋਂ ਨੋਟਰਾਈਜ਼ ਕਰਾ ਕੇ ਰੱਖ ਲੈਣਾ ਚਾਹੀਦਾ, ਤਾਂ ਕਿ 2027 ਜਿੱਦਾਂ ਹੀ ਆਵੇ ਇਹ ਸਾਰੀਆਂ ਚੀਜ਼ਾਂ ਗੌਰ 'ਚ ਰੱਖਦੇ ਹੋਏ ਤੁਹਾਡੀ ਪ੍ਰੀ ਫਾਈਲਿੰਗ ਵੀ ਹੋ ਸਕੇ ਤੇ ਕਲਿੱਕ ਡੇ ਤੇ ਵੀ ਪੇਪਰ ਜਿਹੜੇ ਟਾਈਮ ਨਾਲ ਕਲਿੱਕ ਹੋ ਸਕਣ। ਸੋ ਮੈਂ ਸੋਚਿਆ ਕਿ ਜਿਨ੍ਹਾਂ ਨੇ ਪੇਪਰ ਮਿਸ ਕਰਤੇ ਆ, ਤਾਂ ਉਹਨਾਂ ਵਾਸਤੇ ਆਪਾਂ ਦੱਸ ਦਈਏ ਤੇ ਕੀ ਚਾਂਸ ਵਾ, ਤੇ 2027 ਲਈ ਹੈ ਚਲੋ ਤਿਆਰੀ। ਸੋ ਦੱਸਿਓ ਜਾਣਕਾਰੀ ਕਿਵੇਂ ਲੱਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ, ਜਿਹੜੇ ਵੀਰ ਭੈਣ ਭਰਾਵਾਂ ਨੇ ਹਲੇ ਪੇਪਰ ਭਰਨੇ ਆ ਜਾਂ ਜਿਨ੍ਹਾਂ ਨੇ ਭਰੇ ਸੀ, ਪਤਾ ਲੱਗ ਸਕੇ ਉਹਨਾਂ ਦੇ ਕਿੱਥੇ ਕੁ ਚਾਂਸ ਵਾ। ਸੋ ਜਾਣਕਾਰੀ ਦੱਸਿਓ ਕਿਵੇਂ ਲੱਗੀ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖਾ।